ਹੁਣ ਆਪਾਂ ਆਪਣਾ ਪਹਿਲਾ ਪਾਰਟ ਸ਼ੁਰੂ ਕਰਨ ਲੱਗੇ ਹਾਂ। ਪਹਿਲਾ ਕੁਐਸਚਨ ਆ ਵੀ ਕਿੰਨਾ ਚਿਰ ਸਟੂਡੈਂਟ ਵਰਕ ਕਰ ਸਕਦਾ ਜੋ ਸਟੱਡੀ ਕਰਦਾ ਹੋਵੇ। 20 ਆਵਰਸ ਇੱਕ ਹਫ਼ਤੇ ਅਤੇ 80 ਆਵਰਸ 1 ਮੰਥ ਦੇ। ਅਤੇ ਦੂਜਾ ਕੁਐਸਚਨ ਆ ਵੀ ਜਦੋਂ ਛੁੱਟੀਆਂ ਹੁੰਦੀਆਂ ਉਦੋਂ ਕਿੰਨਾ ਸਟੂਡੈਂਟ ਵਰਕ ਕਰ ਸਕਦਾ। ਉਦੋਂ ਫੁੱਲ ਟਾਈਮ ਕੋਈ ਲਿਮਟ ਨਹੀਂ ਹੁੰਦੀ। ਹੁਣ ਆਪਾਂ ਸ਼ੁਰੂ ਕਰ ਲਾਂਗੇ ਆਪਣਾ ਦੂਜਾ ਪਾਰਟ, ਕੀ ਕੀ ਕਾਗਜ਼ ਚਾਹੀਦੇ ਹੁੰਦੇ ਜੋਬ ਵਾਸਤੇ। ਪਹਿਲਾਂ ਹੈਗਾ SIN ਨੰਬਰ। ਵਿਦਆਊਟ SIN ਨੰਬਰ ਤੁਸੀਂ ਵਰਕ ਨਹੀਂ ਕਰ ਸਕਦੇ, ਉਹ ਇਲੀਗਲ ਹੋਊਗਾ। ਮੈਂ ਵੀਡੀਓ ਬਣਾਈ ਹੈ SIN ਨੰਬਰ 'ਤੇ ਵੀ ਕਿੱਥੋਂ ਮਿਲਦਾ SIN ਨੰਬਰ, ਕੀ ਹੁੰਦਾ ਹੈਗਾ, ਉਹ ਤੁਸੀਂ ਡਿਸਕ੍ਰਿਪਸ਼ਨ ਚੈੱਕ ਕਰ ਸਕਦੇ ਹੋ। ਦੂਜਾ ਹੈਗਾ ਸਟੱਡੀ ਪਰਮਿਟ। ਜੋ ਤੁਸੀਂ ਕੈਨੇਡਾ ਜਾਂਦੇ ਹੋ ਤੁਹਾਨੂੰ ਗੌਰਮੈਂਟ ਸਟੱਡੀ ਪਰਮਿਟ ਦਿੰਦੀ ਹੁੰਦੀ ਹੈ। ਅਤੇ ਤੀਜਾ ਹੈਗਾ ਬੈਂਕ ਅਕਾਊਂਟ। ਅਤੇ ਇਸ ਦੇ ਵਿੱਚ ਕਈ ਇੰਪਲੋਇਰਸ ਸੈਲਰੀ ਸਿੱਧੀ ਤੁਹਾਡੀ ਬੈਂਕ ਅਕਾਊਂਟ 'ਚ ਦਿੰਦੇ ਹੁੰਦੇ, ਤਾਂ ਹੀ ਉਹਦੀ ਜ਼ਰੂਰਤ ਪੈਂਦੀ ਹੈ। ਅਤੇ ਚੌਥਾ ਹੈਗਾ ਆਈਡੈਂਟੀਫਿਕੇਸ਼ਨ। ਤੁਸੀਂ ਇਹ ਜੇ ਤਾਂ ਤੁਹਾਡੇ ਕੋਲ ਡਰਾਈਵਿੰਗ ਲਾਈਸੈਂਸ ਉਹ ਤਾਂ ਲਾਏਗਾ, ਠੀਕ ਹੈ, ਨਹੀਂ ਪਾਸਪੋਰਟ। ਥਰਡ ਹੈਗਾ ਰੈਜ਼ਿਊਮ, ਵੀ ਤੁਸੀਂ ਕੀ ਕੀ ਕੀਤਾ ਵਿਆ, ਕੀ ਤੁਸੀਂ ਹੁਣ ਕਰਦੇ ਹੋ। ਹੁਣ ਆਪਾਂ ਵਧਣ ਲੱਗੇ ਤੀਜੇ ਪਾਰਟ ਵੱਲ, ਵੀ ਕਿਵੇਂ ਕਿਵੇਂ ਆਪਾਂ ਜੋਬਸ ਲੱਭ ਸਕਦੇ ਹਾਂ ਕੈਨੇਡਾ ਦੇ ਵਿੱਚ। ਪਹਿਲਾ ਹੈਗਾ ਵੈਬਸਾਈਟ। ਜੋਬ ਬੈਂਕ ਅਤੇ ਲਿੰਕਡਇਨ 2 ਵੈਬਸਾਈਟਾਂ ਨੇ, ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆ, ਇਹਦੇ ਉੱਤੇ ਜਾ ਕੇ ਰਜਿਸਟਰ ਕਰੋ। ਤੁਸੀਂ ਜੋਬਸ ਲੈ ਸਕਦੇ ਹੋ, ਲੱਭ ਸਕਦੇ ਹੋ ਵੀ ਕਿੱਥੇ ਸਾਨੂੰ ਮਿਲ ਸਕਦੀ, ਜਿਹੜੀ ਕੋਈ ਸੈੱਟ ਆਉਂਦੀ ਉਹ ਉੱਥੇ ਜਾ ਸਕਦੇ ਹੋ। ਦੂਜਾ ਹੈਗਾ ਐਪਸ। ਨੀਡ ਐਪ ਹੈ ਇੱਕ, ਇੱਥੋਂ ਤੁਸੀਂ ਵਰਡ ਦੀ ਕੋਈ ਵੀ ਜੋਬਸ ਲੱਭ ਸਕਦੇ ਹੋ ਕਿਸੇ ਵੀ ਸ਼ਹਿਰ ਦੀਆਂ। ਅਤੇ ਚੌਥਾ ਹੈਗਾ ਏਜੰਸੀਜ਼ ਰਿਕਰੂਟਿੰਗ ਅਤੇ ਇੰਪਲੋਇਮੈਂਟ ਏਜੰਸੀਜ਼। ਇਹਦੇ ਵਿੱਚ 2 ਤੋਂ 3 ਏਜੰਸੀਆਂ ਵਿੱਚ ਤੁਸੀਂ ਰਜਿਸਟਰਡ ਕਰੋ ਅਤੇ ਤੁਸੀਂ ਜੋਬਸ ਲੱਭ ਲਓਗੇ। ਅਤੇ ਚੌਥਾ ਹੈਗਾ ਫਰੈਂਡਸ ਅਤੇ ਰਿਲੇਟਿਵਸ, ਵੀ ਜਿੱਥੇ ਤੁਹਾਡੇ ਫਰੈਂਡਸ ਹੈਗੇ ਜਾਂ ਕੋਈ ਰਿਲੇਟਿਵ ਉੱਥੇ ਕੰਮ ਕਰਦੇ, ਕਈ ਵਾਰ ਉੱਥੇ ਵੈਕੈਂਸੀ ਖਾਲੀ ਹੁੰਦੀ, ਤੁਸੀਂ ਉਹਨਾਂ ਨਾਲ ਵੀ ਕੰਟੈਕਟ ਕਰ ਸਕਦੇ ਹੋ। ਪੰਜਵਾਂ ਹੈਗਾ ਨਿਊਜ਼ਪੇਪਰ, ਪਬਲਿਕ ਬੋਰਡ, ਨੋਟਿਸ ਬੋਰਡ। ਜੋ ਤੁਸੀਂ ਨਿਊਜ਼ਪੇਪਰ ਦੇ ਵਿੱਚ ਐਡਵਰਟੀਜ਼ਮ ਬਹੁਤ ਆਉਂਦੀਆਂ ਹੁੰਦੀਆਂ ਨੇ ਅਤੇ ਤੁਸੀਂ ਉੱਥੇ ਚੈੱਕ ਕਰ ਸਕਦੇ ਹੋ। ਪਬਲਿਕ ਬੋਰਡ ਦੇ ਉੱਤੇ ਵੀ ਆਮ ਤੌਰ 'ਤੇ ਲਿਖਿਆ ਹੁੰਦਾ, ਕਈ ਵਾਰ ਨੋਟਿਸ ਬੋਰਡ 'ਤੇ ਵੀ ਜੋਬਸ ਬਾਰੇ ਲਿਖਿਆ ਹੁੰਦਾ, ਤੁਸੀਂ ਉੱਥੋਂ ਵੀ ਚੈੱਕ ਕਰ ਸਕਦੇ ਹੋ। ਹੁਣ ਆਪਣਾ ਲਾਸਟ ਪਾਰਟ ਆ ਵੀਡੀਓ ਦਾ, ਕਿ ਕਿਹੜੀਆਂ ਕਿਹੜੀਆਂ ਕਾਮਨ ਜੋਬਸ ਆ ਸਟੂਡੈਂਟਸ ਲਈ। ਪਹਿਲੀ ਜੋਬ ਹੈਗੀ ਆ ਰੈਸਟੋਰੈਂਟ, ਦੂਜੀ ਹੈਗੀ ਆ ਹੋਟਲ, ਤੀਜੀ ਹੈਗੀ ਆ ਸ਼ਾਪਿੰਗ ਮੋਲ, ਚੌਥੀ ਹੈਗੀ ਆ ਗੈਸ ਸਟੇਸ਼ਨ, ਪੰਜਵੀਂ ਹੈ ਡਿਲੀਵਰੀ ਸਰਵਿਸ, ਛੇਵੀਂ ਹੈਗੀ ਆ ਔਨ ਕੈਂਪਸ, ਸੱਤਵੀਂ ਹੈਗੀ ਆ ਫੈਕਟਰੀ, ਅੱਠਵੀਂ ਹੈਗੀ ਆ ਗਰੋਸਰੀ ਸਟੋਰਸ, ਨੌਵੀਂ ਹੈਗੀ ਆ ਕੰਸਟਰਕਸ਼ਨ ਵੁੱਡ। ਇਹ ਸਾਰੀਆਂ ਕਾਮਨ ਜੋਬਸ ਆ ਜਿਹਦੇ ਨਾਲ ਸਟੂਡੈਂਟ ਵਧੀਆ ਸੈਲਰੀ ਕਮਾ ਸਕਦੇ। ਉਹਨਾਂ 14 ਤੋਂ 15 ਡਾਲਰ ਘੰਟੇ ਦੇ ਕਮਾ ਲੈਂਦੇ ਆ। ਅਤੇ ਬਾਕੀ ਆਪਣੇ ਡਿਪੈਂਡ ਕਿਸ ਤਰ੍ਹਾਂ ਦਾ ਵਰਕ ਆ। ਜੇ ਤੁਹਾਨੂੰ ਮੇਰਾ ਚੈਨਲ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ।